भाई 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 मूरे खूह पीछे खाई। तो गाइस पता लग गया होगा कि भी 30 नवंबर ਨੂੰ ਕੀ ਹੈ टाइपिंग ਦਾ ਟੈਸਟ आ गया ग्रेड बी ਜਿਹੜਾ पेपर ਆਪਾਂ ਨੇ किया 28 जनवरी 2024 ਚ ਦਿੱਤਾ ਸੀ। 30 ਨਵੰਬਰ ਨੂੰ टाइपिंग ਵਾਸਤੇ ਰੈਡੀ ਹੋ ਜਾਓ ਤੇ ਉਸ ਤੋਂ ਬਾਅਦ ਦਸੰਬਰ 14 ਨੂੰ ਵਾਸਤੇ ग्रेड बी ਸੀਨੀਅਰ ਅਸਿਸਟੈਂਟ ਵਾਸਤੇ ਵੀ ਰੈਡੀ ਹੋ ਜਾਓ। ਤਾਂ ਜਿਹੜੇ टाइपिंग ਵਾਸਤੇ ਐਲੀਜੀਬਲ ਸੀ ਤਾਂ ਉਹ ਆਪਣੇ ਹੱਥਾਂ ਨੂੰ ਮੋਢਿਆਂ ਨੂੰ ਤੇਲ ਲਾ ਲਓ क्योंकि 14 तो 15 घंटे डेली टाइपिंग की प्रैक्टिस करनी पऊगी ताही 30 नवंबर ਨੂੰ ਕੀ ਆ ਸਰਦੀਆਂ ਦੇ ਦਿਹਾੜੇ ਵਿੱਚ ਕੀ ਆ ਤੁਸੀਂ टाइपिंग कर सकोगे। तो गाइस 30 नवंबर ਨੂੰ ਕੀ ਆ टाइपिंग है PBBB ग्रेड बी ਜਿਹੜਾ पेपर 28 जनवरी 2024 ਤੇ 14 ਦਸੰਬਰ ਨੂੰ ਕੀ ਆ ਸੀਨੀਅਰ ਅਸਿਸਟੈਂਟ ग्रेड बी ਦਾ पेपर भी आ गया। ਤਾਂ ਹੁਣ ਤਾਂ ਬਹੁਤ ਵੱਡੀ ਟੈਨਸ਼ਨ ਪਾਤੀ, ਸਮਝ ਨਹੀਂ ਆਉਂਦਾ ਪਿਆ ਕਿ ਖਾਈ ਦੇ ਵਿੱਚ ਛਾਲ ਮਾਰੀਏ ਜਾਂ ਖੂਹ 'ਚ ਛਾਲ ਮਾਰੀਏ। ਫਸਾਤਾ ਵਿਚਕਾਰ क्योंकि यह टाइपिंग 30 नवंबर 2025 8 दिनों बाद आ गई है। रेडी हो जाओ सारे इस वास्ते। थैंक यू सो मच।